ਸਤਿ ਸ਼੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ ਤੁਹਾਡਾ ਨਾਂ ਕੀ ਹੈ ਜੀ? ਮੇਰਾ ਨਾਂ ਹੈ ਤੇਜਿੰਦਰ ਸਿੰਘ ਗਰੇਵਾਲ। ਓਕੇ, ਤੇ ਤੁਸੀਂ ਕੈਨੇਡਾ ਕਦੋਂ ਤੇ ਕਿਸ ਤਰ੍ਹਾਂ ਆਏ? ਕੈਨੇਡਾ ਦੇ ਵਿੱਚ ਪਹਿਲਾਂ ਆਏ ਅਗਸਤ 26 ਓਕੇ 1977। ਓਕੇ ਸੋ ਸਾਡਾ ਬ੍ਰਦਰ ਸੀਗਾ ਇੱਥੇ, ਪਹਿਲਾਂ 1971 ਦੇ ਵਿੱਚ ਆਇਆ ਸੀਗਾ ਤੇ ਉਹਨਾਂ ਨੇ ਫਿਰ ਸਾਨੂੰ ਸਪਾਂਸਰ ਕੀਤਾ ਸੀ। ਸੋ ਮੇਰਾ ਬ੍ਰਦਰ, ਸਿਸਟਰ, ਮਮ, ਡੈਡ ਉਹਨਾਂ ਨਾਲ ਆਏ ਸੀ। ਓਕੇ, ਤੇ ਤੁਹਾਡਾ ਬਰਥ ਇੰਡੀਆ ਵਿੱਚ ਹੋਇਆ ਸੀਗਾ? ਇੰਡੀਆ 'ਚ ਬਰਥ ਹੋਇਆ ਸੀਗਾ, ਹਾਂਜੀ। ਕਿੱਥੇ, ਕਿਹੜੀ ਥਾਂ ਤੇ? ਇਹ ਪਿੰਡ ਹੈਗਾ ਵਾ ਸ਼ੇਰਪੁਰ ਖੁਰਦ, ਜਗਰਾਓਂ ਦੇ ਕੋਲੇ ਨੇ, ਓਕੇ, ਲੁਧਿਆਣੇ ਡਿਸਟ੍ਰਿਕਟ ਦੇ ਵਿੱਚ। ਠੀਕ ਹੈ ਜੀ। ਬਹੁਤ ਲੋਕ ਬਾਬਾ ਨੰਦ ਸਿੰਘ ਜੀ ਦਾ ਪਿੰਡ ਦੇ ਨਾਲ ਤੇ ਨਾਨਕਸਰ ਤੋਂ ਜਾਣਦੇ। ਓਕੇ, ਤੇ ਤੁਸੀਂ ਫਿਰ ਕੈਨੇਡਾ ਫਲਾਈਟ ਫੜ ਕੇ ਆਏ ਕਿ ਬਾਏ ਸੀ? ਨਹੀਂ ਜੀ, ਫਲਾਈਟ ਤੇ ਆਏ। ਦਿੱਲੀ ਤੋਂ? ਹਾਂ, ਦਿੱਲੀ ਤੋਂ। ਓਕੇ, ਤੇ ਦਿੱਲੀ ਤੋਂ ਜਾਪਾਨ। ਹਾਂਜੀ, ਜਾਪਾਨ ਰਹੇ 24 ਘੰਟੇ। ਓਕੇ ਫਿਰ ਉੱਥੋਂ ਵੈਨਕੂਵਰ, ਫਿਰ ਵੈਨਕੂਵਰ ਥੋੜੇ ਜਿਹੇ ਦਿਨ ਉੱਥੇ ਵੀ ਰਹੇ। ਓਕੇ, ਫਿਰ ਪ੍ਰਿੰਸ ਜਾਰਜ ਆਏ। ਫਿਰ ਪ੍ਰਿੰਸ ਜਾਰਜ ਆਏ, ਤੇ ਉਸ ਤੋਂ ਬਾਅਦ ਤੁਸੀਂ ਪ੍ਰਿੰਸ ਜਾਰਜ ਹੀ ਰਹੇ ਹੋ ਫਿਰ? ਸੋ ਪ੍ਰਿੰਸ ਜਾਰਜ ਦੇ ਵਿੱਚ ਹੀ ਰਹੇ ਆ, ਪਰ ਥੋੜਾ ਚਿਰ ਇੱਧਰ ਉੱਧਰ ਪੜ੍ਹਾਈ ਲਈ ਤੇ ਕੰਮ ਕਰਨ ਲਈ ਮੂਵ ਹੋਏ ਸੀ। ਓਕੇ, ਪਰ ਫਿਰ ਵਾਪਸ ਇੱਥੇ ਆ ਗਏ। ਓਕੇ, ਤੇ ਥੋੜ੍ਹਾ ਜਿਹਾ ਮੈਨੂੰ ਦੱਸਿਓ, ਜਿੱਦਾਂ ਤੁਹਾਡੇ ਬਿਲਕੁਲ ਜਿਹੜੇ ਫਰਸਟ ਫਿਊ ਡੇਜ਼ ਸੀਗੇ ਕੈਨੇਡਾ ਦੇ ਵਿੱਚ, ਜਦੋਂ ਤੁਸੀਂ ਲੈਂਡ ਕੀਤੇ ਹੋ ਵੈਨਕੂਵਰ, ਤੁਹਾਨੂੰ ਕਿੱਦਾਂ ਲੱਗਿਆ? ਲਾਈਕ ਤੁਹਾਡੀ ਏਜ ਕਿੰਨੀ ਸੀਗੀ ਐਂਡ ਤੁਹਾਨੂੰ ਕਿੱਦਾਂ ਲੱਗਿਆ? ਲਾਈਕ ਇਫ ਯੂ ਹੈਵ ਐਨੀ ਰਿਕਲੈਕਸ਼ਨਸ ਆਫ ਐਨੀ ਮੈਮਰੀਜ਼ ਤਾਂ ਦੀ? ਆਈ ਹੈਵ ਲਾਟਸ ਆਫ ਮੈਮਰੀਜ਼। ਹਾਂਜੀ, 12 ਸਾਲ ਦੀ ਉਮਰ ਸੀ ਜਦੋਂ ਪਹਿਲਾਂ ਆਏ ਸੀਗੇ। ਓਕੇ, ਬੇਸਿਕਲੀ ਅਸੀਂ ਤਾਂ ਪਿੰਡ 'ਚੋਂ ਉੱਠ ਕੇ ਆਏ ਸੀਗੇ। ਹਾਂਜੀ, ਨਾ ਕੋਈ ਸ਼ਹਿਰ ਦਾ ਸਾਨੂੰ ਜ਼ਿਆਦਾ ਪਤਾ ਸੀ ਤੇ ਨਾ ਕੋਈ ਏਡੀ ਕੋਈ ਸਾਡੇ ਬਾਪ ਦੀ ਐਜੂਕੇਸ਼ਨ ਸੀਗੀ ਜਾਂ ਮਾਮ ਦੀ ਸੀਗੀ। ਤੇ ਐਕਚੁਅਲੀ ਬੜਾ ਫਨੀ ਹੈਗਾ ਹਾਂਜੀ, ਕਿ ਹਾਂਜੀ, ਜਦੋਂ ਅਸੀਂ ਪਹੁੰਚੇ, ਪਹਿਲਾਂ ਤਾਂ ਜਾਪਾਨ ਜਦੋਂ ਪਹੁੰਚੇ, ਉਹ ਪਾਣੀ ਪੂਣੀ ਦੇਖਿਆ, ਟੱਬ ਵਗੈਰਾ, ਟੋਇਲਟ, ਅਸੀਂ ਤਾਂ ਇਹ ਵੀ ਨਹੀਂ ਸੀ ਦੇਖੇ ਹੈਗੇ। ਹਾਂਜੀ, ਤੇ ਉਹ ਆਪਣੇ ਜਿਹੜਾ ਝਰਨੇ ਜਿਹੇ ਬਣੇ ਹੁੰਦੇ ਆ ਜਿੱਥੋਂ ਦੀ ਹੀਟ ਆਉਂਦੀ ਹੈਗੀ ਆ ਹਾਂਜੀ, ਗਰਮੀ ਦੇ ਲਈ, ਤੇ ਅਸੀਂ ਕਿਹਾ ਵੀ ਇਹਦੇ ਟੱਬ 'ਚ ਪਾਣੀ ਪਾਉਣਾ ਆ, ਇਹਦੇ ਤੇ ਖੜ ਕੇ ਨਹਾਉਣਾ ਆ। ਓਕੇ, ਉਹ ਸਾਰਾ ਪਾਣੀ ਉਹਦੇ ਵਿੱਚ ਦੀ ਨਿਕਲ ਗਿਆ। ਫਿਰ ਜਦੋਂ ਇੱਥੇ ਆਏ, ਹੁਣ ਆਪਾਂ ਉੱਥੇ ਮੰਜਿਆਂ ਤੇ ਪੈਣ ਗਿੱਝੇ ਹੈਗੇ ਆ, ਹਾਂਜੀ, ਤੇ ਇੱਥੇ ਉਹ ਬੈੱਡ ਆ, ਬੈੱਡ ਬੜਾ ਫਲੈਟ ਆ। ਫਲੈਟ ਯਾਰ। ਮੈਂ ਤੇ ਮੇਰਾ ਵੱਡਾ ਬ੍ਰਦਰ, ਅਸੀਂ ਦੋਨੇ ਜਾਣੇ ਇੱਕ ਬੈੱਡ ਤੇ ਪਏ, ਤੇ ਇੰਨੇ ਅਸੀਂ ਪਹਿਲਾਂ ਤਾਂ ਥੱਕੇ ਹੋਏ, ਤੇ ਫਿਰ ਜਦੋਂ ਸਵੇਰ ਨੂੰ ਅਸੀਂ ਉੱਠੇ, ਉਹ ਦੂਜੇ ਪਾਸੇ ਕਾਰਪੇਟ ਤੇ ਡਿੱਗਿਆ ਹੋਇਆ, ਮੈਂ ਇੱਧਰਲੇ ਪਾਸੇ। ਤੇ ਇਟ ਵਾਸ ਫਨੀ। ਤੇ ਇੱਕ ਹੋਰ ਬੜੀ ਫਨੀ ਗੱਲ ਹੋਈ ਸਾਡੇ ਨਾਲ ਕਿ ਜਦੋਂ ਹੁਣ ਅਸੀਂ ਉੱਥੇ ਸਵੇਰੇ ਉੱਠਦੇ ਹੈਗੇ ਆ ਤੇ ਵਾਸ਼ਰੂਮ ਜਾਣਾ ਆ, ਆਪਣੇ ਤੋਂ ਬਾਹਰ ਹੀ ਵਾਸ਼ਰੂਮ ਆ, ਹਾਂਜੀ, ਉੱਥੇ ਭੱਜਣਾ ਆ, ਤੇ ਬੁਰਸ਼ ਦਾ ਤਾਂ ਇੰਨਾ ਵੈਸੇ ਉਦਾਂ ਨਹੀਂ ਹੁੰਦਾ ਸੀ ਉਦੋਂ, ਤੇ ਆਪਣੇ ਉਹ ਦਾਤਣ ਹੀ ਵਗੈਰਾ ਕਰ ਲੈਂਦੇ ਹੁੰਦੇ। ਤੇ ਅਸੀਂ ਵੀ ਇੱਥੋਂ ਉੱਠੇ ਤੇ ਦਵਾ ਦਵ ਡੋਰ ਖੋਲੀ, ਬਾਹਰ ਵੀ ਪਿਸ਼ਾਬ ਕਰਿਆ ਜੀ। ਉਹ ਸਾਡਾ ਰਿਸ਼ਤੇਦਾਰ, ਉਹ ਕਹਿੰਦਾ ਕਿੱਧਰ ਨੂੰ ਚੱਲਿਆ? ਮੈਂ ਕਿਹਾ ਮੈਂ ਪਿਸ਼ਾਬ ਕਰਨ ਚੱਲਿਆ। ਉਹ ਕਹਿੰਦਾ ਨਹੀਂ, ਬਾਹਰ ਨਹੀਂ ਕਰਨਾ, ਅੰਦਰ ਹੀ ਕਰਨਾ। ਸੋ ਇਹ ਥੋੜ੍ਹੀਆਂ ਜਿਹੀਆਂ ਰਿਕਲੈਕਸ਼ਨ ਯਾਦ ਨੇ। ਹਾਂਜੀ, ਤੇ ਫਿਰ ਤਾਂ ਪ੍ਰਿੰਸ ਜਾਰਜ ਆ ਗਏ। ਓਕੇ, ਪ੍ਰਿੰਸ ਜਾਰਜ ਬਹੁਤ ਛੋਟਾ ਸੀਗਾ, ਇੱਥੇ ਆਪਣੀ ਕਮਿਊਨਿਟੀ ਵੀ ਬਹੁਤ ਛੋਟੀ ਸੀਗੀ, ਤੇ ਉਸ ਟਾਈਮ ਤੇ ਨਾ ਤਾਂ ਕੋਈ ਬਾਹਲਾ ਪੈਸਾ ਸੀ ਸਾਡੇ ਕੋਲ, ਨਾ ਕੋਈ ਗੱਡੀ ਸੀਗੀ। ਤੇ ਈਵਨ ਮੈਨੂੰ ਯਾਦ ਹੈਗਾ ਆ ਕਿ ਅੱਜ ਕੱਲ੍ਹ ਦਾ ਸੈਟਲਾਈਟ, ਕੇਬਲ, ਇੰਟਰਨੈਟ ਬਹੁਤ ਕੁਛ ਹੈਗਾ। ਹਾਂਜੀ, ਉਦੋਂ ਸਾਡੇ ਕੋਲੇ 2 ਚੈਨਲ ਆਉਂਦੇ ਹੁੰਦੇ ਸੀ। ਇੱਕ ਲੋਕਲ ਚੈਨਲ ਹੁੰਦਾ ਸੀਗਾ ਪ੍ਰਿੰਸ ਜਾਰਜ ਦਾ, ਓਕੇ, ਤੇ ਇੱਕ ਜਿਹਨੂੰ ਹੁਣ ਗਲੋਬਲ ਕਹਿੰਦੇ ਹੈਗੇ ਆ, ਹਾਂਜੀ, ਤੇ ਇਹ BCTV ਸ਼ਾਇਦ ਕਹਿੰਦੇ ਹੁੰਦੇ ਸੀ, ਬ੍ਰਿਟਿਸ਼ ਕੋਲੰਬੀਆ ਟੈਲੀਵਿਜ਼ਨ। ਉਹ ਇੱਕ ਚੈਨਲ, ਸਿਰਫ 2 ਚੈਨਲ ਆਉਂਦੇ ਹੁੰਦੇ ਸੀ। ਦੋਨਾਂ ਚੈਨਲਾਂ ਦੇ ਗੋਰਿਆਂ ਦੇ ਪ੍ਰੋਗਰਾਮ, ਨਾ ਅੰਗਰੇਜ਼ੀ ਸਮਝ ਆਉਂਦੀ ਸੀ, ਪਲੱਸ ਟੀਵੀ ਵੀ ਬਲੈਕ ਐਂਡ ਵਾਈਟ ਸੀ ਉਸ ਟਾਈਮ ਤੇ। ਤੇ ਜੇ ਉਦੋਂ ਇੱਥੇ ਇੱਕ ਆਪਣਾ ਪੰਜਾਬੀ ਸਟੋਰ ਹੁੰਦਾ ਸੀ, ਤੇ ਉੱਥੋਂ ਉਹ ਮੂਵੀਜ਼ ਲੈ ਕੇ ਆਉਂਦੇ ਹੁੰਦੇ ਸੀਗੇ, ਉਹਨਾਂ ਤੋਂ ਮੂਵੀ ਵਗੈਰਾ ਰੈਂਟ ਕਰਕੇ ਲੈ ਕੇ ਆਉਣੀ, ਤੇ ਉਹ ਬੜਾ ਫਿਰ ਐਨ ਜਿਵੇਂ ਕਿ ਘਰੇ ਪੂਰਾ ਵੀ ਥੀਏਟਰ ਖੋਲ ਕੇ ਦੇਖਣਾ। ਤੇ ਮੁਸ਼ਕਲਾਂ ਬੜੀਆਂ ਆਈਆਂ। ਥੋੜਾ ਜਿਹਾ ਉਹਨਾਂ ਬਾਰੇ ਦੱਸਿਓ, ਮੁਸ਼ਕਿਲਾਂ ਬਾਰੇ। ਐਕਚੁਅਲੀ ਸਾਡਾ ਜੀ ਨਹੀਂ ਲੱਗਿਆ ਪਹਿਲਾਂ ਤਾਂ। ਓਕੇ, ਅਸੀਂ ਸਾਡੇ ਬਾਪ ਨੇ ਮਲੇਸ਼ੀਆ ਦੇ ਵਿੱਚ ਬਹੁਤ ਸਾਲ ਰਹੇ ਸੀਗੇ। ਉਹ ਕਹਿੰਦਾ ਸੀ ਨਹੀਂ, ਇਹ ਤੁਹਾਡੇ ਲਈ ਚੰਗਾ ਹੈਗਾ। ਸਾਡੀ ਮਾਂ ਨੇ, ਇਨਕਲੂਡਿੰਗ ਮੈਂ, ਮੇਥੋਂ ਵੱਡਾ ਬ੍ਰਦਰ ਸੀਗਾ, ਉਦੋਂ ਵੱਡਾ ਸੀਗਾ, ਤੇ ਫਿਰ ਸਿਸਟਰ ਸੀ ਸਾਡੀ, ਤੇ ਅਸੀਂ 4 ਜਣੇ, ਤੇ ਮਾਂ, ਸਾਨੂੰ ਨਹੀਂ ਚੰਗਾ ਲੱਗਿਆ। ਅਸੀਂ ਤਾਂ ਰੋਜ਼ ਬਾਪ ਨੂੰ ਕਹਿਣਾ ਵੀ ਅਸੀਂ ਨਹੀਂ ਰਹਿਣਾ ਇੱਥੇ, ਅਸੀਂ ਤਾਂ ਵਾਪਸ ਜਾਣਾ, ਕਿਉਂਕਿ ਘਰ ਵੱਡਾ ਸੀ, ਜ਼ਮੀਨ ਜਾਇਦਾਦ ਕਾਫੀ ਸੀ ਉੱਥੇ, ਹਾਂਜੀ, ਪੈਸੇ ਪੂਸੇ ਦੀ ਕੋਈ ਕਮੀ ਨਹੀਂ ਸੀ। ਇੱਥੇ ਦੇਖਿਆ ਵੀ
ਅਗਸਤ ਤੱਕ ਦਾ ਇੰਡ ਤੇ ਆਏ ਸੀਗੇ, ਤੇ ਤੁਸੀਂ ਦੇਖ ਹੀ ਲਿਆ ਸਤੰਬਰ ਦੇ ਵਿੱਚ ਸਵੇਰ ਨੂੰ ਠੰਡ ਹੋਣ ਲੱਗ ਜਾਂਦੀ ਆ, ਫੌਗ ਹੁੰਦੀ ਤੇ ਹੈ, ਉਸ ਟਾਈਮ ਤੇ ਤਾਂ ਸਨੋ ਵੀ ਬਹੁਤ ਅਰਲੀ ਪੈਣ ਲੱਗ ਜਾਂਦੀ ਸੀ ਔਰ ਠੰਡ ਵੀ ਬਹੁਤ ਪੈਂਦੀ ਸੀ। ਤੇ ਜਦੋਂ ਵਿੰਟਰ ਆਇਆ ਬਹੁਤ ਭੈੜਾ ਲੱਗਿਆ ਵੀ ਬਾਹਰ ਨਹੀਂ ਨਿਕਲ ਸਕਦੇ, ਕਿਤੇ ਨਹੀਂ ਜਾ ਸਕਦੇ, ਕੁਝ ਨਹੀਂ ਕਰ ਸਕਦੇ। ਇਵੈਂਚੁਅਲੀ ਚਲੋ ਠੀਕ ਹੋ ਗਏ ਥੋੜੇ ਜਿਹੇ, ਬਟ ਪਹਿਲਾਂ ਮੁਸ਼ਕਿਲ ਆਈਆਂ ਜਦੋਂ ਕਿ ਸਕੂਲ ਹੀ ਲੱਗੇ ਆ, ਇੰਗਲਿਸ਼ ਨਹੀਂ ਸੀ ਆਉਂਦੀ। ਉੱਥੇ ਗੋਰਿਆਂ ਨੇ ਵੀ ਬੜਾ ਸਾਡਾ ਫਨ ਬਣਾਇਆ, ਤੇ ਆਪਣੇ ਪੰਜਾਬੀ ਜਿਹੜੇ ਨਾਲ ਸੀਗੇ ਜਿਨ੍ਹਾਂ ਨੂੰ ਥੋੜੀ ਬਹੁਤੀ ਇੰਗਲਿਸ਼ ਆਉਂਦੀ ਸੀ, ਉਹ ਵੀ ਇਦੋਂ ਨਹੀਂ ਸੀ ਵੀ ਹੈਲਪ ਕਰਦੀ ਹੈ, ਤੇ ਉਹ ਵੀ ਆਪਣਾ ਦੂਜਾ ਜੋਕਸ ਬਣਾਉਂਦੇ ਸੀਗੇ। ਕਿ ਇੱਕ ਗੱਲ ਮੈਨੂੰ ਯਾਦ ਆ, ਕਦੇ ਨਹੀਂ ਭੁੱਲਦੀ, ਕਿ ਮੈਂ ਸਕੂਲ ਗਿਆ ਤੇ ਉਹ ਮੈਨੂੰ ਟੀਚਰ ਕਹਿੰਦੀ ਹਾਊ ਓਲਡ ਆਰ ਯੂ। ਹੁਣ ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਉਹ ਕੀ ਪੁੱਛ ਰਹੀ ਹੈਗੀ ਆ। ਉਹ ਮੇਰੇ ਨਾਲ ਬੈਠਾ ਇੱਕ ਪੰਜਾਬੀ ਹੋਈ, ਉਹ ਕਹਿੰਦਾ ਇਹਨੂੰ ਕਹਿ ਦੇ 54। ਹੁਣ 54 ਤਾਂ ਮੈਂ ਹੁਣ ਹੋਇਆ ਇਹ 1977 ਦੀ ਗੱਲ ਆ। ਮੈਂ ਉਹਨੂੰ ਕਿਹਾ 54, ਸਾਰੇ ਹੱਸ ਪਏ। ਓਬਵੀਅਸਲੀ ਅਸੀਂ ਹਣਾ ਮੈਂ ਬੈਠਾ ਰਹਾ, ਉਹਨੂੰ ਮੈਂ ਕਿਹਾ ਪਤਾ ਨਹੀਂ ਕਦੋਂ ਅਸੀਂ ਜਾਂਦੇ ਆ। ਇਹ ਮੁਸ਼ਕਿਲਾਂ ਆਈਆਂ, ਹੋਰ ਮੁਸ਼ਕਿਲਾਂ ਬਹੁਤ ਆਈਆਂ ਕਿ ਜਿਹੜੇ ਇੱਥੋਂ ਦੇ ਫਰਸਟ ਨੇਸ਼ਨਸ ਇੰਡੀਜਨਸ ਪੀਪਲ ਸੀਗੇ, ਉਹਨਾਂ ਨੂੰ ਵੀ ਇੰਡੀਅਨ ਕਹਿੰਦੇ ਸੀ, ਉਹਨਾਂ ਨੂੰ ਵੀ ਆਪਾਂ ਵੀ ਇੰਡੀਅਨ ਸੀਗੇ। ਸਾਨੂੰ ਤਾਂ ਵੈਸੇ ਇੰਨੀ ਹਿਸਟਰੀ ਨਹੀਂ ਸੀ ਪਤਾ ਵੀ ਉਹਨਾਂ ਨੂੰ ਇੰਡੀਅਨ ਉਸ ਟਾਈਮ ਤੇ ਕਿਉਂ ਕਹਿ ਰਹੇ ਨੇ, ਕਿਉਂਕਿ ਇੱਕ ਤਾਂ ਉਮਰ ਬਹੁਤ ਘੱਟ ਸੀ, ਇੱਕ ਇੰਨਾ ਵਾਲੀ ਨੌਲੇਜ ਨਹੀਂ ਸੀਗੀ। ਉਹਨਾਂ ਦੇ ਨਾਲ ਮੁਸ਼ਕਿਲ ਬਹੁਤ ਆਈਆਂ। ਅਸੀਂ ਪਹਿਲਾਂ ਮੈਂ ਥੋੜਾ ਵੈਸੇ ਵੀ ਚਬੀ ਜਿਹਾ ਸੀਗਾ, ਤੇ ਬਾਲਾ ਹੈ ਨਹੀਂ ਸੀ ਐਡਾ ਸਟਰੋਂਗ, ਤੇ ਇਹ 2-3 ਵਾਰੀ ਉਹਨਾਂ ਨੇ ਕੁੱਟਿਆ ਵੀ। ਇੱਥੇ ਸਕੂਲ ਦੇ ਵਿੱਚ ਨਹੀਂ, ਸਕੂਲ ਤੋਂ ਤੁਰ ਕੇ ਜਦੋਂ ਘਰ ਜਾਣਾ ਹੁੰਦਾ ਸੀ, ਇਹ ਉਰੇ ਹੀ ਸਕੂਲ ਹੁੰਦਾ ਸੀ, ਹੁਣ ਤਾਂ ਬਰਨ ਡਾਊਨ ਹੋ ਗਿਆ ਸੀਗਾ। ਇਟ ਵਾਸ ਕਾਲਡ ਕਨੌਟ, ਤੇ ਕਨੌਟ ਤੋਂ ਉੱਥੇ ਟੈਮਰੈਕ ਸਟਰੀਟ ਨੇੜੇ ਹੀ ਸੀਗੀ, ਉੱਥੇ ਘਰ ਹੁੰਦਾ ਸੀ ਆਪਣਾ। ਉੱਥੇ ਤੁਰ ਕੇ, ਤੇ ਪਹਿਲਾਂ ਤਾਂ ਪਤਾ ਨਹੀਂ ਸੀਗਾ ਵੀ ਇਹ ਕਿਸ ਲਈ ਖੜੇ ਆ, ਉੱਥੇ ਖੜੇ ਹੋਣਾ, ਜੇ ਕੋਈ ਚੀਜ਼ ਖਾਣ ਨੂੰ ਹੋਣੀ ਉਹ ਉਹਨਾਂ ਨੇ ਖੋ ਲੈਣੀ। ਤੇ 1-2 ਵਾਰੀ ਜਦੋਂ ਕੁੱਟ ਪਈ ਤੇ ਘਰੇ ਗਏ, ਤੇ ਘਰੇ ਵੀ ਬਾਪ ਨੇ ਕੁੱਟਿਆ। ਮੈਂ ਕਿਹਾ ਵੀ ਉੱਥੋਂ ਵੀ ਕੁੱਟ ਖਾ ਕੇ ਆਏ ਆ, ਘਰੇ ਵੀ ਕੁੱਟ ਪੈਣ ਲੱਗ ਗਈ। ਉਹ ਕਹਿੰਦਾ ਸਾਡੀ ਮਾਂ ਕਹਿੰਦੀ ਵੀ ਤੂੰ ਕਦੋਂ ਕੁੱਟੀ ਜਾਂਦਾ, ਉਹ ਕਹਿੰਦਾ ਵੀ ਇਹ ਕੁੱਟ ਖਾ ਕੇ ਆਉਂਦਾ ਮੈਨੂੰ ਤਾਂ ਕੁੱਟਦਾ। ਨੈਕਸਟ ਟਾਈਮ ਮੈਂ, ਉਹ ਕਹਿੰਦਾ ਆਪਦਾ ਡਿਫੈਂਡ ਕਰਕੇ। ਇੱਕ ਹੋਰ ਦੋਸਤ ਨਾਲ ਤੁਰੇ ਹੁੰਦੇ ਸੀਗੇ, ਉਹ ਪਹਿਲਾਂ ਦੇ ਆਏ ਹੋਏ ਸੀ, ਉਹ ਥੋੜੇ ਜਿਹੇ ਨੌਲੇਜਬਲ ਜ਼ਿਆਦਾ ਸੀਗੇ, ਉਹ ਭੱਜ ਜਾਂਦੇ ਸੀ, ਮੈਂ ਫਸ ਜਾਂਦਾ ਹੁੰਦਾ ਸੀ। ਤੇ ਫਿਰ ਸਕੂਲ 'ਚੋਂ ਜਦੋਂ ਛੁੱਟੀ ਮਿਲਣੀ, ਫਿਰ ਦੇਖਣਾ ਬਈ ਖੜੇ ਤਾਂ ਨਹੀਂ, ਜੇ ਖੜੇ ਹੈਗੇ ਆ ਤਾਂ ਉਹ ਉੱਥੋਂ ਹੀ ਸਕੂਲ ਦੇ ਵਿੱਚ ਹੀ ਮੈਂ ਖੜਾ ਰਹਿਣਾ, ਬਈ ਜਦੋਂ ਇਹ ਆਸੇ ਪਾਸੇ ਹੋਏ ਮੈਂ ਫਿਰ ਇੱਥੋਂ ਤੁਰੂੰਗਾ। ਤੇ ਪਰ ਉਹ ਵੀ ਫਿਰ ਕਿੰਨਾ ਕੁ ਚਿਰ ਕਿਤੇ ਕਰ ਸਕਦੇ ਸੀਗੇ। ਇੱਥੇ ਇੱਕ ਆਪਣੇ ਥੀਏਟਰ ਵੀ ਹੁੰਦਾ ਸੀਗਾ, ਆਪਣੇ ਫਿਲਮ ਲੱਗਦੀ ਹੁੰਦੀ ਸੀ ਐਤਵਾਰ ਨੂੰ, ਤੇ ਇੱਕ ਵਾਰੀ ਉਹ ਵੀ ਫਿਲਮ ਦੇਖਣ ਗਏ, ਤੇ ਉਹ ਫਿਲਮ ਤੇ ਜਿਹੜੀ ਟਿਕਟ ਲੈਣੀ ਸੀ ਪੈਸਿਆਂ ਦੀ, ਤੇ ਉਹ ਖੜੇ ਸੀਗੇ, ਉਹਨਾਂ ਨੇ 2-2 ਲਾਈਆਂ, ਨਾਲੇ ਸਾਡੇ ਪੈਸੇ ਖੋ ਕੇ ਲੈ ਗਏ। ਉੱਥੋਂ ਰੋਂਦੇ ਘਰੇ ਆ ਗਏ। ਤੇ ਉਸ ਤੋਂ ਬਾਅਦ ਫਿਰ ਹਾਈ ਸਕੂਲ ਗਏ, ਉੱਥੇ ਵੀ ਬੜੀਆਂ ਮੁਸ਼ਕਿਲਾਂ ਆਈਆਂ। ਪਰ ਫਿਰ ਇੱਕ ਵਾਰੀ ਮੈਥੋਂ ਗੋਰੇ ਦੇ ਦੰਦ ਨਿਕਲ ਗਏ ਮੂਹਰਲੇ, ਉਹਦੇ ਮੁੱਕਾ ਵੱਜਿਆ ਬਹੁਤ, ਤੇ ਉਹਦੇ ਜਦੋਂ ਦੰਦ ਨਿਕਲ ਗਏ, ਤੇ ਉਹ ਗੋਰਿਆਂ ਨੇ ਤਾਂ ਉਹਦੀ ਹੈਲਪ ਕਰਨੀ ਸੀ। ਉਹ ਸਾਰੇ ਮੈਥ ਦਾ ਟੀਚਰ ਮੈਨੂੰ ਹੁਣ ਵੀ ਯਾਦ ਆ, ਬਰੈਂਜੀ ਉਹਦਾ ਨਾਮ ਦਿੰਦਾ ਸੀ, ਤੇ ਆਪਾਂ ਪੜ੍ਹਾਈ ਨੂੰ ਕਾਇਮ ਸੀ, ਮੈਥ ਮੂਥ ਨੂੰ ਵੀ ਕਾਇਮ ਸੀ। ਉਹਨੇ ਇੱਕ ਪਾਸੇ ਉਹਦਾ ਦੇਖ ਰਿਹਾ ਸੀਗਾ ਵੀ ਯਾਰ ਪੜ੍ਹਾਈ ਨੂੰ ਬੜਾ ਕਾਇਮ ਆ, ਦੂਜੇ ਪਾਸੇ ਕਹਿੰਦਾ ਵੀ ਇਹਨੇ ਇਹ ਚੀਜ਼ ਕੀਤੀ, ਤੇ ਹੀ ਹੈਡ ਨੋ ਚੋਇਸ, ਕਿ ਉਹਨੇ ਕਹਿੰਦਾ ਵੀ ਤੂੰ ਪ੍ਰਿੰਸੀਪਲ ਦੇ ਆਫਿਸ ਜਾ। ਮੈਂ ਪ੍ਰਿੰਸੀਪਲ ਦੇ ਆਫਿਸ ਗਿਆ, ਉਹ ਕਹਿੰਦਾ ਵੀ ਤੂੰ ਉਹਨੂੰ ਮਾਰੀਆਂ ਤੇ ਉਹਦੇ ਦੰਦ ਕੱਢ ਦਿੱਤੇ। ਮੈਂ ਕਿਹਾ ਵੀ ਉਹ ਰੋਜ਼ ਮੈਨੂੰ ਹਿੰਦੂ, ਪੈਕੀ, ਗੋ ਹੋਮ ਬਈ ਕਹਿਣੋਂ ਨਹੀਂ ਸੀ ਹਟਦਾ, ਤੇ ਮੈਨੂੰ ਮੈਂ ਕਿਹਾ ਗੁੱਸਾ ਆ ਗਿਆ, ਤੇ ਮੈਂ ਉਹਦੇ ਮਾਰੀ। ਤੇ ਮੈਨੂੰ ਕਹਿੰਦਾ ਵੀ ਤੂੰ ਨਾ ਯੂ ਆਰ ਸਸਪੈਂਡਡ, ਤੂੰ ਘਰ ਨੂੰ ਜਾ। ਘਰੇ ਗਿਆ, ਤੇ ਘਰੇ ਬਾਪੂ ਹੀ ਕਹਿੰਦਾ ਕੀ ਗੱਲ ਹੋ ਗਈ, ਮੈਂ ਕਿਹਾ ਵੀ ਆਹ ਗੱਲ ਹੋ ਗਈ। ਕਹਿੰਦਾ ਸ਼ਾਬਾਸ਼, ਬਹੁਤ ਵਧੀਆ ਕੀਤਾ, ਕਹਿੰਦਾ ਕੋਈ ਨਹੀਂ, ਕਹਿੰਦਾ ਤੂੰ ਸਕੂਲ ਹੋਰ ਲੱਗ ਜਾਵਾਂਗੇ। ਪਰ ਉਹ ਫਿਰ ਸਾਡੀ ਸਿਸਟਰ ਨੂੰ ਨਾਲ ਲੈ ਕੇ ਸਕੂਲ ਗਿਆ, ਤੇ ਕਹਿੰਦਾ ਵੀ ਪੁੱਛਿਆ ਵੀ ਕੀ ਗੱਲਬਾਤ, ਉਹ ਕਹਿੰਦੇ ਵੀ ਆਹ ਗੱਲ ਹੋਈ। ਉਹ ਕਹਿੰਦਾ ਵੀ ਉਹਨੇ ਡਿਫੈਂਡ ਤਾਂ ਆਪਦੇ ਆਪ ਨੂੰ ਕਰਨਾ ਹੀ ਸੀਗਾ। ਤੇ ਚਲੋ ਦੇ ਲੈਟ ਮੀ ਬੈਕ ਇਨ ਟੂ ਸਕੂਲ ਵਾਪਸ। ਫਿਰ ਇੱਕ ਇੰਸੀਡੈਂਟ ਇਸ ਤਰ੍ਹਾਂ ਦਾ ਹੀ ਹੋਇਆ। 2 ਸੀਗੇ, ਮੈਂ ਸੀਗਾ ਗ੍ਰੇਡ 9 ਦੇ ਵਿੱਚ, 10 ਦੇ ਵਿੱਚ, ਉਹ 12ਵੀਂ 'ਚ ਸੀਗੇ, ਉਹ ਬਹੁਤ ਵੱਡੇ ਸੀਗੇ।
ਤੇ ਉਹਨਾਂ ਨੇ ਬੇਸਿਕਲੀ ਇੱਥੋਂ ਫੜ ਕੇ ਮੈਨੂੰ ਐ ਚੱਕ ਲਿਆ। ਅੱਛਾ। ਤੇ ਚੱਕ ਕੇ ਤੇ ਕਹਿੰਦੇ ਯੂ ਫਕਿੰਗ ਹਿੰਦੂਜ਼ ਯੂ ਗੋ ਹੋਮ। ਨਹੀਂ ਪਤਾ ਸੀ ਇਹਨਾਂ ਨੂੰ ਵੀ ਉਸ ਟਾਈਮ ਦੇ ਨਾਲ ਅਵੇਅਰਨੈਸ ਨਹੀਂ ਸੀਗੀ। ਔਰ ਇੱਕ ਡਿਸਕ੍ਰਿਮੀਨੇਸ਼ਨ ਤਾਂ ਅੱਜ ਵੀ ਹੈਗੀ ਆ। ਹਾਂਜੀ। ਉਹ ਤਾਂ ਕਿਤੇ ਨਹੀਂ ਜਾਣ ਵਾਲੀ। ਅੱਗੇ ਫਾਰਮ ਚੇਂਜ ਹੋ ਗਿਆ। ਹਾਂ, ਫਾਰਮ ਚੇਂਜ ਹੋ ਗਿਆ। ਅੱਗੇ ਡਿਸਕ੍ਰਿਮੀਨੇਸ਼ਨ ਬਾਹਰ ਸੀ, ਉਹ ਉਦੋਂ ਹੀ ਦੱਸ ਦਿੰਦੇ ਸੀ ਤੁਹਾਨੂੰ। ਹੁਣ ਇਨਸਾਈਡ ਰਹਿ ਗਈ ਵੀ ਦੱਸਣ ਦੀ ਕੋਈ ਲੋੜ ਨਹੀਂ, ਜੋ ਅਸੀਂ ਕਰਨਾ ਆਪਦੇ ਕਰ ਲਾ। ਐਂਡ ਆਈ ਗੋ ਥਰੂ ਦੈਟ। ਜਿਵੇਂ ਕਿ ਮੈਨੂੰ ਜੇ ਕੋਈ ਜਾਣਦਾ ਨਹੀਂ ਹੈਗਾ, ਜਦੋਂ ਉਹਨਾਂ ਨੂੰ ਪਤਾ ਲੱਗ ਜਾਂਦਾ ਵੀ ਇਹ ਤਾਂ ਫਲਾਨਾ ਆ ਜਾਂ ਇਹਦਾ ਇੰਨਾ ਬਿਜ਼ਨਸ ਆ, ਤਾਂ ਫਿਰ ਉਹ ਫਾਰਮ ਚੇਂਜ ਹੋ ਜਾਂਦਾ। ਤੇ ਖੈਰ ਉਹਨਾਂ ਨੂੰ ਤਾਂ ਮੈਂ ਕੁੱਟ ਨਹੀਂ ਸੀ ਸਕਦਾ, ਕਾਫੀ ਵੱਡੇ ਸੀਗੇ। ਪਰ ਮੇਰਾ ਬ੍ਰਦਰ ਆ ਜਿਹੜਾ, ਇਹ ਲੜਾਈ ਕਰਨ ਨੂੰ ਬੜਾ ਕਾਇਮ ਸੀਗਾ। ਤੇ ਇਹਨੂੰ ਮੈਂ ਫੋਨ ਕੀਤਾ, ਮੈਂ ਕਿਹਾ ਵੀ ਐਂ ਕਰਕੇ ਆ ਵੀ ਉਹ ਬਹੁਤ ਤੰਗ ਕਰਦੇ ਆ ਤੇ ਮੈਂ ਘਰ ਨੂੰ ਵੀ ਆਉਣਾ, ਤੇ ਫਿਰ ਵੀ ਮੈਂ ਕਿਹਾ ਵੀ ਕੁੱਟਣਗੇ ਉਹ ਕਹਿੰਦਾ ਕੋਈ ਚੱਕਰ ਨਹੀਂ। ਇਹਨੇ ਲਿਆ ਆਪਦੇ, ਇਹਦਾ ਫਰੈਂਡ ਜਗਦੀਪ, ਜੱਗੀ ਬਰਾੜ ਸੀਗਾ, ਵਿਚਾਰੇ ਦੀ ਮੌਤ ਹੋ ਗਈ ਸੀਗੀ, ਮਰਡਰ ਹੋ ਗਿਆ ਸੀ ਉਹਦਾ। ਤੇ ਉਹਨੂੰ ਦੋਨੇ ਜਾਣੇ ਇਹ ਆ ਗਏ। ਮੈਂ ਗੱਡੀ ਇਹਨਾਂ ਦੀ ਦੇਖ ਲਈ, ਮੈਂ ਖੁਸ਼ ਹੋ ਗਿਆ। ਮੈਂ ਗਿਆ, ਕਹਿੰਦੇ ਕਿਹੜੇ ਬੰਦੇ? ਮੈਂ ਕਿਹਾ ਬੰਦੇ ਬਈ ਉਹਨਾਂ ਨੂੰ ਖੜਕਾਇਆ ਨਹੀਂ ਇਹਨਾਂ ਨੇ ਉਸ ਟਾਈਮ, ਪਰ ਉਹ ਫਿਰ ਸਕੂਲ ਛੱਡ ਗਏ। ਉਸ ਦਿਨ ਤੋਂ ਬਾਅਦ ਇਹ ਸਭ ਨੂੰ ਪਤਾ ਲੱਗ ਗਿਆ ਬਈ ਜੇ ਇਹਨਾਂ ਨੂੰ ਕੁਛ ਕੀਤਾ ਇਹ ਖੜਕਾਉਣਗੇ। ਇਹ ਸਾਰਾ ਕੰਮ ਜਿੰਨਾ ਕੁ ਮੈਨੂੰ ਯਾਦ ਆ ਉਸ ਤੋਂ ਬਾਅਦ ਹਟ ਗਿਆ। ਐਗਜ਼ਾਮਪਲ ਸੈੱਟ ਹੋ ਗਈ। ਪਰ ਫਿਰ ਅਸੀਂ ਕੀ ਕੀਤਾ, ਅਸੀਂ ਜਿੰਨੇ ਵੀ ਮੁੰਡੇ ਸੀਗੇ ਤਕੜੇ, ਅਸੀਂ ਰੈਸਲਿੰਗ ਟੀਮ ਜੁਆਇਨ ਕਰ ਲਈ। ਕਿਉਂਕਿ ਕਬੱਡੀ ਤੇ ਰੈਸਲਿੰਗ ਥੋੜੀ ਸੇਮ ਆ ਨਾ। ਸੇਮ ਹੈ, ਹਾਂਜੀ, ਸਿਮਿਲਰ। ਔਰ ਅਸੀਂ ਰੈਸਲਿੰਗ ਜੁਆਇਨ ਕਰਕੇ ਉਹ ਕੋਚ ਨੇ ਸਾਨੂੰ ਇੰਨਾ ਪਸੰਦ ਕੀਤਾ। ਉਹ ਕੋਚ ਇੱਥੋਂ ਦਾ ਸੀ। ਓਕੇ। ਹਾਂ, ਹਲੇ ਵੀ ਮੈਨੂੰ ਉਹਦਾ ਨਾਂ ਯਾਦ ਆ, ਮਿਸਟਰ ਵਾਲਫੋਂਗ। ਐਸ ਅ ਮੈਟਰ ਆਫ ਫੈਕਟ ਹਲੇ ਵੀ ਉਹਦਾ ਮੁੰਡਾ ਰੈਫਰੀ ਕਰਦਾ ਹੁੰਦਾ ਸੌਕਰ। ਤੇ ਮੈਂ ਪਹਿਲੀ ਵਾਰੀ ਮੈਂ ਕਿਹਾ ਵਾਲਫੋਂਗ ਇੱਥੇ ਇੱਕ ਹੀ ਆ, ਤੇ ਤੂੰ ਉਹਦਾ ਮੁੰਡਾ ਤਾਂ ਨਹੀਂ? ਕਹਿੰਦਾ ਯਾਰ ਮੈਂ ਉਹਦਾ ਮੁੰਡਾ। ਮੈਂ ਕਿਹਾ ਵੀ ਉਹ ਬੰਦੇ ਨੇ ਸਾਨੂੰ ਬੜੀ ਇਨਕਰੇਜਮੈਂਟ ਦਿੱਤੀ ਸੀਗੀ। ਤੇ ਉਸ ਤੋਂ ਬਾਅਦ ਅਸੀਂ ਇੰਨੇ ਮੈਡਲ ਸਕੂਲ ਦੇ ਲਈ ਰੈਸਲਿੰਗ ਤੋਂ ਜਿੱਤ ਕੇ ਲੈ ਕੇ ਆਉਂਦੇ ਸੀ, ਟੌਪ ਤੇ ਟੀਮ ਲੈ ਕੇ ਆਉਂਦੀ। ਤੇ ਫਿਰ ਸਾਨੂੰ ਰੈਕੋਗਨੀਸ਼ਨ ਹੋਣ ਲੱਗ ਗਈ ਸਕੂਲ ਦੇ ਵਿੱਚ। ਉਸ ਤੋਂ ਬਾਅਦ ਫਿਰ ਵੱਡੇ ਜਿਉਂ ਹੁੰਦੇ ਗਏ, ਫਿਰ ਗੋਰੇ ਵੀ ਘੁਲਦੇ ਮਿਲਦੇ ਰਹੇ, ਫਰੈਂਡਸ ਵੀ ਬਣਦੇ ਰਹੇ, ਉਹਨਾਂ ਦੀਆਂ ਵੀ ਐਕਟੀਵਿਟੀਜ਼ ਅਸੀਂ ਕਰਨ ਲੱਗ ਗਏ। ਜਿਵੇਂ ਕਿ ਹੁਣ ਲਾ ਲਓ ਆਪਣੇ ਇੰਟਰਨੈਸ਼ਨਲ ਸਟੂਡੈਂਟ ਬਹੁਤ ਹੁੰਦੇ ਨੇ। ਹਾਂਜੀ ਹਾਂਜੀ। ਉਹ ਆਪਦੀ ਵਿਸਾਖੀ ਮਨਾਉਣੀ ਮੰਗਦੇ ਆ, ਆਪਦੀ ਦੀਵਾਲੀ ਮਨਾਉਣੀ ਮੰਗਦੇ ਆ, ਉਹ ਕੋਈ ਇਹਨਾਂ ਦਾ ਸਿਸਟਮ ਦੇ ਵਿੱਚ ਆਉਣਾ ਨਹੀਂ ਮੰਗਦੇ। ਤੇ ਫਿਰ ਉਹ ਵੀ ਕਹਿੰਦੇ ਯਾਰ ਇਹ ਸਾਡੇ ਵਿੱਚ ਤਾਂ ਘੁੰਮਦੇ ਨਹੀਂ, ਇਹ ਸਾਡੇ ਦੇਸ਼ ਸਾਨੂੰ ਚੰਗਾ ਲੱਗਦਾ ਇਹਨਾਂ ਨੂੰ, ਪਰ ਇਹ ਕੰਮ ਕੋਈ ਸਾਡੇ ਨਾਲ ਕਰਨਾ ਨਹੀਂ ਮੰਗਦੇ। ਉਹ ਗਲਤ ਆ। ਬਟ ਉਸ ਟਾਈਮ ਥੋੜਾ ਡਿਫਰੈਂਟ ਸੀਗਾ, ਕਿਉਂਕਿ ਇੱਕ ਤਾਂ ਪੰਜਾਬੀ ਦਾ ਮਾਹੌਲ ਘੱਟ ਸੀ, ਇੱਕ ਸੋਸ਼ਲ ਮੀਡੀਆ ਘੱਟ ਸੀਗਾ, ਤੇ ਸਾਨੂੰ ਸਾਰੀ ਚੀਜ਼ ਸਿੱਖਣੀ ਪੈਂਦੀ ਸੀਗੀ ਜੋ ਵੀ ਗੋਰਿਆਂ ਦੇ ਵਿੱਚ ਵਿਚਰਨਾ ਸੀਗਾ। ਸੋ ਉਸ ਤੋਂ ਠੀਕ ਹੁੰਦਾ ਰਿਹਾ। ਦੈਨ ਉਸ ਤੋਂ ਬਾਅਦ ਫਿਰ ਹਾਇਰ ਐਜੂਕੇਸ਼ਨ ਤੇ ਨਿਕਲ ਗਏ, ਬਿਜ਼ਨਸ ਦੇ ਵਿੱਚ ਨਿਕਲ ਗਏ, ਗਾਂ ਦੀ ਗਾਂ ਕੰਮ ਵੱਧਦਾ ਗਿਆ। ਓਕੇ, ਵੈਰੀ ਇੰਟਰਸਟਿੰਗ। ਤੇ ਥੋੜਾ ਜਿਹਾ ਜਿੱਦਾਂ ਤੁਸੀਂ ਕਾਫੀ ਪੁਆਇੰਟਸ ਕਵਰ ਕਰ ਹੀ ਲਿੱਤੇ ਨੇ, ਯੂ ਨੋ ਯੋਰ ਸਟਰਗਲਸ ਐਂਡ ਚੈਲੰਜਸ, ਤੇ ਕਮਿਊਨਿਟੀ ਲਾਈਫ ਬਾਰੇ ਕੁਝ ਥੋੜਾ ਦੱਸਿਓ। ਸੋ ਇੱਥੇ ਪ੍ਰਿੰਸ ਜੌਰਜ ਦੀ ਕਮਿਊਨਿਟੀ ਇਸ ਤਰ੍ਹਾਂ ਪਹਿਲਾਂ ਐਟ ਦੈਟ ਟਾਈਮ ਕਮਿਊਨਿਟੀ ਬਹੁਤ ਛੋਟੀ ਸੀਗੀ। ਓਕੇ। ਤੇ ਸਾਡੀ ਕਮਿਊਨਿਟੀ ਨੂੰ ਪਹਿਲੀ ਚੀਜ਼ ਦੀ ਕੀ ਲੋੜ ਹੁੰਦੀ ਆ ਕਿ ਸਾਨੂੰ ਵਰਸ਼ਿਪ ਦਾ ਪਲੇਸ ਚਾਹੀਦਾ, ਸਾਨੂੰ ਗੁਰਦੁਆਰਾ ਚਾਹੀਦਾ। ਤੇ ਸੋ ਮੈਨੂੰ ਯਾਦ ਹੈਗਾ ਕਿ ਉਸ ਤੋਂ ਤਾਂ ਪਹਿਲਾਂ ਇਹਨਾਂ ਨੇ ਇੱਕ ਚਰਚ ਕਿਰਾਏ ਤੇ ਲੈ ਲਈ ਸੀ। ਓਕੇ। ਉੱਥੇ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਕਰਦੇ ਸੀ, ਤੇ ਲੇਕਿਨ ਪ੍ਰੋਗਰਾਮ ਸਿਰਫ ਐਤਵਾਰ ਨੂੰ ਹੀ ਹੁੰਦਾ ਸੀ। ਹਾਂਜੀ। ਤੇ ਉੱਥੇ ਕੋਈ ਲੰਗਰ ਨਹੀਂ ਸੀ ਹੁੰਦਾ। ਓਕੇ। ਸਿਰਫ ਤੇ ਸਿਰਫ ਗੁਰਬਾਣੀ, ਗੁਰੂ ਦਾ ਸ਼ਬਦ ਤੇ ਉਹਦੀ ਹੀ ਵਿਆਖਿਆ ਹੋਣੀ, ਉਹ ਹੀ ਕਰਦੇ ਹੁੰਦੇ ਸੀ ਉਸ ਟਾਈਮ ਤੇ। 1979 ਦੇ ਵਿੱਚ ਸਾਨੂੰ ਨਾਲ ਦੀ ਜਗ੍ਹਾ ਮਿਲ ਗਈ ਉੱਥੇ। ਓਕੇ। ਤੇ ਅਸੀਂ ਫਿਰ ਨਵਾਂ ਗੁਰਦੁਆਰਾ ਬਣਾਉਣ ਲੱਗ ਗਏ ਸੀਗੇ ਉੱਥੇ। ਹੁਣ ਵੀ ਉਹ ਗੁਰਦੁਆਰਾ ਹੈਗਾ 5th ਐਵਨਿਊ ਤੇ। ਹਾਂਜੀ ਹਾਂਜੀ, ਕੈਲੀ ਸਟਰੀਟ ਐਂਡ 5th। ਤੇ ਉਹ ਗੁਰਦੁਆਰਾ ਉਹ ਬਣਾਇਆ ਉਸ ਟਾਈਮ ਦਾ, ਉਹ ਬਣਿਆ ਆ। ਮੈਂ ਪਰਸਨਲੀ ਉਹ ਗੁਰਦੁਆਰੇ ਤੇ ਹੱਥੀਂ ਕੰਮ ਕੀਤਾ ਹੋਇਆ। ਓਕੇ। ਮਾਈ ਫਾਦਰ ਕਮਿਊਨਿਟੀ ਉੱਥੇ ਪ੍ਰੈਜ਼ੀਡੈਂਟ ਵੀ ਰਹੇ ਨੇਗੇ। ਵੈਰੀ ਨਾਈਸ। ਤੇ ਉਸ ਤੋਂ ਜ਼ਿਆਦਾ ਕਮਿਊਨਿਟੀ ਗੋਰਿਆਂ ਦੀ ਇਨਵੋਲਵਮੈਂਟ ਤਾਂ ਸਾਡੀ ਏਡੀ ਨਹੀਂ ਸੀਗੀ ਉਸ ਟਾਈਮ ਤੇ, ਕਿਉਂਕਿ ਨਾ ਕੋਈ ਵਾਲੀਆਂ ਵੇਜਿਸ ਉਦੋਂ ਜ਼ਿਆਦਾ ਸੀਗੀਆਂ। ਔਰ ਪਲੱਸ ਇਫ ਯੂ ਰਿਮੈਂਬਰ ਕਿ ਪਹਿਲਾਂ ਹਰ ਕੋਈ ਇਹ ਸੋਚਦਾ ਸੀਗਾ ਵੀ ਪਤਾ ਨਹੀਂ ਸਾਨੂੰ ਕੈਨੇਡਾ ਦੇ ਵਿੱਚੋਂ ਕਦੋਂ ਕੱਢ ਦੇਣਾ ਆ, ਤੇ ਬਹੁਤ ਜਾਣੇ ਪੈਸੇ ਇੰਡੀਆ ਹੀ ਭੇਜ ਦਿੰਦੇ ਹੁੰਦੇ ਸੀ।
ਇੱਥੇ ਕੋਈ ਜ਼ਿਆਦਾ ਨਾ ਕਾਰੋਬਾਰ ਚਲਾਉਂਦੇ ਸੀਗੇ ਨਾ ਕੋਈ ਬਾਲਾ, ਇੱਕ ਘਰ ਲੈਂਦੇ ਸੀ ਜਾਂ ਕਾਰ ਲੈਂਦੇ ਸੀਗੇ। ਹਾਂਜੀ ਤੇ ਲੇਕਿਨ ਜਿਉਂ-ਜਿਉਂ ਕਮਿਊਨਿਟੀ ਥੋੜੀ ਵੱਧਦੀ ਰਹੀ, ਪਹਿਲਾਂ ਸਾਮਿਲਾਂ ਦੇ ਵਿੱਚ ਹੀ ਸਾਰੇ ਕੰਮ ਕਰਦੇ ਸੀਗੇ। ਓਕੇ। ਤੇ ਇੱਥੇ ਪਹਿਲੇ ਤੁਸੀਂ ਵੀ ਸਾਮਿਲ 'ਚ ਕਰਦੇ ਸੀ ਕੰਮ? ਮੈਂ ਤਾਂ ਸਾਮਿਲ ਦੇ ਵਿੱਚ ਸਿਰਫ ਸਟੂਡੈਂਟ ਸੀਗਾ 1979 ਦੇ ਵਿੱਚ। ਓਕੇ ਉਹ ਵੀ ਮੈਂ ਨਾਰਥ ਫੋਰਟ ਨੈਲਸਨ ਕੰਮ ਕੀਤਾ 2 ਮਹੀਨੇ। ਓਕੇ that was the only work I done at the sawmill ਉਸ ਟਾਈਮ ਤੇ। ਨਹੀਂ ਤਾਂ ਪਾਰਟ ਟਾਈਮ ਕੰਮ ਸਿਕਿਉਰਿਟੀ ਵਗੈਰਾ ਦਾ। ਹਾਂਜੀ ਇੱਥੇ ਜਿਹੜਾ ਵੀ ਜੌਬ ਮਿਲਦੀ ਸੀ ਉਦੋਂ ਤਾਂ ਮੈਕਡੋਨਲਡਸ ਦੇ ਵਿੱਚ ਵੀ ਜੌਬ ਨਹੀਂ ਸੀ ਮਿਲਦੀ। ਜੌਬਸ ਦਾ ਇੰਨਾ ਮੰਦਾ ਹਾਲ ਹੁੰਦਾ ਹੁੰਦਾ ਸੀਗਾ। ਪਰ ਉਹ ਫਾਰਮਾਂ ਦੇ ਵਿੱਚ ਜਾ ਕੇ ਕੰਮ ਕਰੇ ਹੁੰਦੇ ਸੀ ਮੰਮੀ ਡੈਡੀ ਦੇ ਨਾਲ। ਉਹਨਾਂ ਦੀਆਂ ਉਹ ਵਿਕਾਂ ਵਗੈਰਾ ਬਣ ਜਾਂਦੀਆਂ ਸੀ, ਉਹਨਾਂ ਨੂੰ ਅਨਐਮਪਲੋਇਮੈਂਟ ਆ ਜਾਂਦਾ ਸੀਗਾ। ਹਾਂਜੀ ਪਹਿਲਾਂ ਸਰਵਾਈਵਲ ਥੋੜ੍ਹਾ ਇਸ ਤਰ੍ਹਾਂ ਦਾ ਹੀ ਸੀਗਾ। ਫਿਰ ਉਹ ਓਲਡਰ ਹੋ ਗਏ, ਉਹਨਾਂ ਨੂੰ ਪੈਨਸ਼ਨ ਮਿਲਣ ਲੱਗੀ। ਸੋ ਕਮਿਊਨਿਟੀ ਫਿਰ ਅਸੀਂ ਇੱਥੇ ਹੌਲੀ ਹੌਲੀ ਫੈਲਾਉਂਦੇ ਗਏ। ਪਰ ਪਹਿਲਾਂ ਕੋਈ ਐਡਾ ਨਹੀਂ ਸੀਗਾ ਹੁੰਦਾ ਵੀ ਇਹ ਹਿੰਦੂ ਆ, ਇਹ ਆ ਇਹ ਉਹ ਆ, ਇੱਦਾਂ ਦਾ ਚੱਕਰ ਨਹੀਂ ਸੀਗਾ ਜਿੰਨਾ ਕਿ ਹੁਣ ਅਸੀਂ ਜਾਤ ਪਾਤ ਦਾ ਹੋ ਗਿਆ। ਉਸ ਟਾਈਮ ਨਹੀਂ ਸੀ। ਅਸੀਂ ਸਾਰੇ ਰਲ ਕੇ ਜੋ ਵੀ ਪ੍ਰੋਗਰਾਮ ਆਪਦਾ ਕਰ ਲੈਂਦੇ ਹੁੰਦੇ ਸੀ। ਆਪਦੀ ਕੋਈ ਡਿਨਰ ਡਾਂਸ ਗੈਦਰਿੰਗ ਕਰਨੀ ਉਹ ਸਾਰੀ ਕਰ ਲੈਂਦੇ ਹੁੰਦੇ ਸੀਗੇ। ਹੁਣ ਥੋੜਾ ਜਿਹਾ ਇਹ ਤਾਂ ਜ਼ਿਆਦਾ ਵੱਧ ਗਿਆ ਹੈਗਾ। ਕੋਈ ਕੁਛ ਕਰਨਾ ਮੰਗਦਾ, ਕੋਈ ਕੁਛ ਕਰਨਾ ਮੰਗਦਾ। ਦੈਨ ਆਫਟਰ ਉਹ ਜਿਹੜਾ ਅਕਾਲ ਤਖਤ ਤੋਂ ਮਰਜ਼ਾਦਾ ਬਾਰੇ ਆਇਆ ਸੀਗਾ ਕਿ ਲੰਗਰ ਥੱਲੇ ਬਹਿ ਕੇ ਛਕਣ ਦੇ ਚੱਕਰ ਦੇ ਵਿੱਚ ਗੁਰਦੁਆਰਾ ਇੱਕ ਹੋਰ ਬਣ ਗਿਆ ਸੀ। ਫਿਰ ਅਸੀਂ ਉੱਥੇ ਇਨਵੋਲਵ ਸੀ, ਉਹ ਗੁਰਦੁਆਰਾ ਬਣਾਇਆ। ਉਹ ਹੁਣ ਵੀ ਗੁਰਦੁਆਰਾ ਹੈਗਾ ਵਾ ਡੇਵਿਸ ਰੋਡ ਤੇ। ਪਰ ਗੁਰਦੁਆਰਿਆਂ ਦੇ ਚੱਕਰ ਸਾਡੇ ਤੁਹਾਨੂੰ ਪਤਾ ਹੀ ਹੈ ਕਿ ਲੜਾਈਆਂ ਲੜੂਈਆਂ ਦਾ ਚੱਕਰ ਹੈ ਜ਼ਿਆਦਾ। ਬਟ ਕਮਿਊਨਿਟੀ ਇਨਵੋਲਵਮੈਂਟ ਹੁਣ ਬਹੁਤ ਆ ਸਾਡੀ। ਅਸੀਂ ਸਤੰਬਰ 9 ਨੂੰ ਬਾਈਕ ਰਾਈਡ ਕੀਤਾ। 75 ਕਿਲੋਮੀਟਰ ਜਾਣ ਨੂੰ, 75 ਆਉਣ ਨੂੰ, 150 ਕਿਲੋਮੀਟਰ। ਉਹਨਾਂ ਦੇ ਲਈ ਅਸੀਂ 5 ਸਾਲਾਂ ਦੇ ਪੈਸੇ ਇਕੱਠੇ ਕਰ ਰਹੇ ਹਾਂ। We did $25,000 last year. We will probably end up doing $30,000 for the hospital. ਸੋ ਇਹ ਜਿਹੀਆਂ ਇਨਵੋਲਵਮੈਂਟਸ ਬਹੁਤ ਹੈਗੀਆਂ ਨੇ। ਆਪਣੀ ਕਮਿਊਨਿਟੀ ਨੇ ਫਾਇਰ ਰਿਲੀਫ ਲੇਟਲੀ ਸੀਗਾ, ਇਹਦਾ ਬਹੁਤ ਕੀਤਾ। ਸੋ ਯੰਗ ਵੀ ਹੈਗੇ ਬੱਚੇ ਜਿਹੜੇ ਕਿ ਬਹੁਤ ਇਨਵੋਲਵ ਹੋ ਰਹੇ ਨੇ ਹੁਣ। ਵੈਰੀ ਨਾਈਸ। ਤੇ ਤੁਹਾਡੇ ਕੋਲ ਹੋਰ ਕੋਈ ਪੁਰਾਣੀਆਂ ਤਸਵੀਰਾਂ, ਡਾਕੂਮੈਂਟਸ, ਆਰਟੀਫੈਕਟਸ ਕੁਝ ਹੈਗੇ ਆ? ਹਾਂ, ਤਸਵੀਰਾਂ ਵੀ ਤੁਹਾਨੂੰ ਮਿਲ ਜਾਣਗੀਆਂ। ਠੀਕ ਹੈ, ਉਹ ਫਿਰ ਬਾਅਦ ਵਿੱਚ ਸ਼ੇਅਰ ਕਰਿਓ। ਹਾਂਜੀ, and we'll add it to our archival collection. ਹਾਂ, ਈਮੇਲ ਤੁਸੀਂ ਦੇ ਜਾਣਾ। ਹਾਂਜੀ, we will definitely share that with you. Actually ਕੁਝ ਗੁੱਡ ਮੈਮਰੀਜ਼ ਹੈਗੀਆਂ ਨੇ। ਹਾਂਜੀ, ਨਹੀਂ we definitely love to see those and add it to our archive. Sure. ਹਾਂਜੀ, but thank you so much once again, ਤੁਸੀਂ ਟਾਈਮ ਕੱਢਿਆ and you shared your story. It was very interesting and inspiring. Thank you.